Sidhu Moosewala, Bohemia, Brown boys in the building. Shout out Big Bird. You know what time it is? I'm a brown boy. Ohi de schedule hai te ohi same rule hai. Ohi a subah nahi ho change kita fame ne. Countingan ch wary bade case kuch jari bade rose inquiry bade news vich name ne. O me piche hooter dimag computer jat wary ali shooter te allada li thief ne. Time hoya change thalle ohi kali range vich ohi same yaar sade ohi same beef ne. Time hoya change thalle ohi kali range vich ohi same yaar sade ohi same beef ne. Sade ohi same beef ne. Sade ohi same beef ne. O me goli moda Toronto same hutta baaki sab goda ni basi ਇੱਥੇ ਪੀਸ ਨਹੀਂ ਕਰਜੇ ਜ ਲੈਣਾ ਟੈਂਪੂ ਭਰਦੇ ਟ੍ਰੇਨਾਂ ਲੰਗੂ ਗਲ ਪਾ ਕੇ ਜੈਨਾ ਸਾਡੀ ਕਰਦੇ ਆ ਰੀਸ ਨਹੀਂ ਉਵੇਂ ਵੀ ਬਾ ਲੜਦੇ ਆ ਐਂਟੀਆਂ ਤੇ ਚੜਦੇ ਆ ਕਰਦੇ ਜਾਂ ਮਰਦੇ ਆ ਉਦਾਂ ਦੇ ਬਲੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਕੰਮ ਵੱਡੇ ਗੱਲਾਂ ਛੋਟੀ ਹਲੇ ਵੀ ਸਿਰੇ ਵਿੱਚ ਪਰਦੇਸਾਂ ਵਾਲੀ ਟੋਪੀ ਮੁੰਡੇ ਅਮੀਰ ਹੋ ਗਈ ਮੇਰੀ ਰੀਸ ਲਾ ਪਰ ਰੈਪ ਗੇਮ ਦਾ ਹਲੇ ਵੀ ਮੇਰੇ ਮੋਢਿਆਂ ਤੇ ਭਾਰ ਪਰ ਮੇਰੇ ਮਨ ਚ ਨੀ ਗੱਲ ਖੋਟੀ ਮੇਰੀ ਦੁਆ ਬਈ ਸਾਰੇ ਬਹਿ ਕੇ ਖਾਣ ਰੋਟੀ ਹੁਣ ਮੇਰੀ ਜ਼ਿੰਦਗੀ ਚ ਹੋਰ ਸਿਲਸਿਲੇ ਬਥੇਰੇ ਰੈਪ ਗੇਮ ਹੁਣ ਮੇਰੇ ਅੱਗੇ ਗੱਲ ਛੋਟੀ ਉਹ ਵੀ ਦੌਰ ਸੀ ਜਦੋਂ ਮੈਂ ਛੱਡਿਆ ਪਿਸ਼ੌਰ ਫਿਰ ਕੈਲੀਫੋਰਨੀਆ ਦੀ ਗਲੀਆਂ ਚ ਕੱਢੀ ਮੈਂ ਡੋਰ ਪਰ ਹੁਣ ਵੀ ਮੂਸੇ ਤੋਂ ਲਾਹੌਰ ਸਾਡੇ ਉਹੀ ਸੇਮ ਬੀਫ ਨੇ ਹੁਣ ਮੌਤ ਕਿਵੇਂ ਲੁੱਟੇ ਨਾ ਕਮਾਇਆ ਜਿਹੜਾ ਜ਼ਮੀਨ ਤੇ ਹੁਣ ਇੰਡਸਟਰੀ ਰਿਸਪੈਕਟ ਕਰੇ ਨਾਜ਼ ਮੈਨੂੰ ਮੇਰੀ ਟੀਮ ਤੇ ਪਰ ਕਦੇ ਕਦੇ ਅਜੇ ਵੀ ਨਹੀਂ ਆਂਦਾ ਮੈਨੂੰ ਆਪ ਤੇ ਯਕੀਨ ਕੇ ਮੈਂ ਜਦੋਂ ਦੀ ਡਿਨਾਲੀ ਕੱਢੀ ਇੰਡਸਟਰੀ ਨੂੰ ਗਾਲੀ ਕੱਢੀ ਉਸ ਦਿਨ ਦੀ ਕਮਾਈ ਮੋਟੀ ਮੇਰੀ ਸੈਕਟਾਂ ਚੋਂ ਹੁਣ ਕੋਠੀ ਮੇਰੀ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਉਵੇਂ ਵੀ ਬੁੱਕਦੇ ਆ ਨੀਵੇਂ ਵਾਲੀ ਝੁਕਦੇ ਆ ਰੋਕਿਆ ਨਾ ਰੁਕਦੇ ਆ ਤਾਂ ਹੀ ਗੁੱਡੀ ਚੜੀ ਐ 3-4 ਯਾਰ ਦੇ ਨਹੀਂ ਦੂਨੇ ਹਥਿਆਰ ਨੇ ਨਹੀਂ ਵੈਰੀ ਕੋਟੇ ਭਾਰਤੇ ਉਹਨਾਂ ਲਈ ਕੋ ਬਣੀ ਐ BBX1 ਚਾਸੀ ਐ ਨਹੀਂ ਗੱਲਬਾਤ ਖਾਸੀ ਐ ਨਹੀਂ ਪੂਰੀ ਬਦਮਾਸ਼ੀ ਐ ਨਹੀਂ ਗੁੰਡਿਆਂ ਦੇ ਚੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਆਓ ਚੱਲ ਵੀ ਐ ਫਨ ਵੀ ਐ ਪਿਆਰ ਵੀ ਐ ਗੰਨ ਵੀ ਐ ਲੜਨਾ ਤਾਂ ਮਨ ਵੀ ਐ ਮਿਲੇ ਜੇ ਕੋਈ ਚਾਹੁੰਦਾ ਐ ਬਾਤੂ ਐਵੇਂ ਖੁੱਲੇ ਹੋਣਾ ਹਵਾ ਵਿੱਚ ਝੁੱਲੇ ਹੋਣਾ ਇੱਕ ਗੱਲ ਭੁੱਲੇ ਹੋਣਾ ਮੂਸੇ ਵਾਲਾ ਚਾਹੁੰਦਾ ਐ ਜਾਣ ਗਿਆ ਜਾਨਾ ਐ ਕਿ ਬਿੜੀ ਦਾ ਨਹੀਂ ਸਾਨਾ ਐ ਕਿ ਬੱਲਿਆ ਤਫਾਨਾ ਐ ਕਿ ਟਿਕੇ ਕਦੋਂ ਲੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸ਼ਹਿਨਸ਼ਾਹ ਗਲੀਆਂ ਚ ਰਾਜਾ ਬੀਸਟ ਵੈਸਟ ਕੋਸਟ ਈਸਟ ਕੋਸਟ ਤੋਂ ਮਿਡਲ ਈਸਟ ਅਜੇ ਵੀ ਗੱਡੀ ਦੀ ਸੀਟ ਚ ਲਿਖਾ ਗੀਤ ਉਮੀਦ ਮੈਨੂੰ ਲੋਕਾਂ ਨੂੰ ਪਸੰਦ ਆਣ ਮੇਰੇ ਗੀਤ ਬੋਲ ਮੇਰੇ ਜਿਵੇਂ AK-47 ਮਸ਼ਹੂਰ ਮੇਰੀ GMC ਦੀ ਕਾਲੀ ਡਿਨਾਲੀ 3-4 ਯਾਰ ਜਿਹੜੇ ਸਦਾ ਮੇਰੇ ਨਾਲ ਬਾਕੀ ਸਦੀਆਂ ਤੋਂ ਸੜੇ ਮੇ ਤੋਂ ਇੰਡਸਟਰੀ ਸਾਰੀ ਪਰ ਅਸੀਂ ਤੱਕਦੇ ਰਾਹ ਨਹੀਂ ਕਿਸੇ ਦੀ ਸਾਨੂੰ ਸ਼ੁਰੂ ਤੋਂ ਪਰਵਾਹ ਨਹੀਂ ਕਿਸੇ ਦੀ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਸਾਡੇ ਮੋਰੇ ਹੋਰ ਚੱਲਦੀ ਹਵਾ ਨਹੀਂ ਕਿਸੇ ਦੀ ਖੇਡੇ ਗੇਮ ਜਿਹੜੀ ਇੰਡਸਟਰੀ ਨੂੰ ਕਰੋ ਬਲੇਮ ਭਾਵੇਂ ਟਾਈਮ ਹੋਇਆ ਚੇਂਜ ਮੈਂ ਅਜੇ ਵੀ ਸੇਮ ਖੇਡੇ ਗੇਮ ਜਿਹੜੀ ਇੰਡਸਟਰੀ ਨੂੰ ਕਰੋ ਬਲੇਮ ਭਾਵੇਂ ਟਾਈਮ ਹੋਇਆ ਚੇਂਜ ਮੈਂ ਅਜੇ ਵੀ ਸੇਮ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਇੱਕ ਵਾਰੀ ਹੋਰ ਭਾਵੇਂ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ A whole lot of fakeness going on, but a shout out to the real ones. Stay strong. It's that Kali Denali. PBX1 forever. Out the Ladani Mara. Sade